नमस्कार, आप देख रहे हैं अनूपगढ़ ज्योति चैनल। हम आपको पंजाब की एक बड़ी खबर दिखाने जा रहे हैं जो किसानों से जुड़ी हुई है, जिसका जानना राजस्थान के किसानों के लिए भी जरूरी है। पंजाब के हमारे ब्यूरो चीफ सोनू सियाग की रिपोर्ट के अनुसार अबोर में किसान संगठनों ने एक सप्ताह के लिए नरमे की बोली बंद करने की घोषणा की। अब पूरी खबर देखने से पहले कृपया अनूपगढ़ ज्योति चैनल को सब्सक्राइब कर लें और पास में लगे बेल आइकॉन को प्रेस कर लें ताकि प्रत्येक समाचार का नोटिफिकेशन आपको आपके मोबाइल पर मिलता रहे। आज ही किसानों के साथ हो रही लूट का मामला भारतीय किसान यूनियन राजेवाले के जिला प्रमुख गुणवंत सिंह ने अपनी टीम के साथ जोरदार तरीके से उठाया और यूनियन के प्रधान गुणवंत सिंह एवं किसानों ने नरमा मंडी गेट के आगे लॉक लगाकर एक हफ्ते के लिए बंद करके जोरदार विरोध प्रदर्शन किया और कहा कि अगर अब भी किसानों के साथ लूट बंद नहीं हुई तो यूनियन लेगी बड़ा निर्णय, जिसकी जिम्मेवार होगी मार्केटिंग कमेटी। हम आपको बता दें कि हबौर अनाज मंडी में नरमे के भाव को लेकर भारतीय किसान यूनियन राजेवाला की टीम ने नरमे की बोली को एक सप्ताह के लिए रुकवा दिया है। उन्होंने कहा कि नरमे के भाव में हबौर में चिपते हुए राजस्थान के श्रीगंगानगर में करीब 1000 रुपये क्विंटल का फर्क है। किसानों ने चेतावनी दी कि सेक्रेटरी बलजिंदर सिंह ने बोली की सही व्यवस्था नहीं कराई तो नरमे की भरी ट्रालियाँ श्रीगंगानगर में लेकर जाएंगे, जिसकी वजह से पंजाब सरकार को मार्केटिंग फीस में घाटा लगेगा, जिसकी सारी जिम्मेवारी सेक्ट्री की होगी। इधर किसानों ने बताया कि जब नरमे की बोली हो जाती है तो उसके बाद फैक्ट्री में ले जाकर उनका 6 किलो वजन काट लिया जाता है और 300 रुपये नरमे के भाव कम कर दिए जाते हैं। अनूपगढ़ ज्योति को कई किसानों ने बताया कि मार्केट कमेटी द्वारा मिली भक्ति के कारण किसानों को लूट हो रही है। उन्होंने कहा कि अगर किसानों से हो रही लूट को नहीं रोका गया तो वे आगे मार्केट को पूर्णतः बंद कर देंगे। इधर मार्केट कमेटी के सुपरवाइजर जसविंदर सिंह ने कहा कि बोली शुरू करवाई जा रही है और सोमवार को मीटिंग कर जो किसानों से हो रही लूट है उस मुद्दे पर विशेष निर्णय लिया जाएगा। रोज सप कट दें सप कट दें नलायकी फैक्ट्री जेड़ा मंडी मंडी मार्केट कमेटी हबोर द जिहड़ा इन्हां धांधलियां बचाईआं ने फैक्ट्रियां ने रल के आ वेख लो किसान दा ते जे इन्हां नूं कमेटी वालियां नूं कहा भी 15 मिनट बोली रोको तां जो सानू पता लग सके भी हबौर दा ते गंगानगर दा 1000 दा फर्क क्यों है ते इह जिहड़े साडे किसान वीर ने खज्जल खुआर क्यों हो रहे ने ते उह कहिंदे ने तुसीं बोली पक्की रखा दी भज गए ये सारे मिली भुगते इन्हां दीआं मिलियां भुगत करके साडे जिहड़े जिमीदार ने वो ठेठ हो रहे ने उन आर्थिक शोषण हो रहा उनका वड्डा कारण इन्हां दा गठजोड़ होया मार्केट कमेटी का ते व्यापारियों का ये रल मिल के जिहड़ा किसान का आर्थिक शोषण रज के करते ने आ बेचारा 3000 का तेल 3 ही आया ਇਹਨੂੰ ਸੱਪ ਕੱਢ ਕੇ ਮੋੜ ਦਿੰਦੇ ਨੇ ਕਿੰਨੀ ਸ਼ਰਮ ਦੀ ਗੱਲ ਹੈ 6 ਕਿਲੋ ਦਾ ਵੱਟਾ ਮੰਗਿਆ ਕੁਇੰਟਲ ਪਿੱਛੇ ਕਿੰਨੀ ਸ਼ਰਮ ਦੀ ਗੱਲ ਹੈ 6 ਕਿਲੋ ਘੱਟ ਨਹੀਂ ਹੁੰਦਾ ਸਾਡੇ ਸਿਆਸੀ ਲੀਡਰਾਂ ਨੂੰ ਸੋਚਣਾ ਚਾਹੀਦਾ ਹੈ ਵੀ ਤੁਹਾਨੂੰ ਜੇ ਅਸੀਂ ਰਾਜ ਭਾਗ ਦੇਨੇ ਆ ਤੇ ਇਹਨਾਂ ਜ਼ਿੰਮੇਵਾਰੀਆਂ ਤੋਂ ਭੱਜਿਆ ਕਰੋ ਤੁਸੀਂ ਕਦੀ ਦਫ਼ਤਰਾਂ ਦੀ ਚੈਕਿੰਗ ਨਹੀਂ ਕੀਤੀ ਤੁਸੀਂ ਕਦੀ ਮਾਰਕੀਟ ਕਮੇਟੀਆਂ 'ਚ ਨਹੀਂ ਆਏ ਤੁਸੀਂ ਕਦੀ ਤਹਿਸੀਲੇ ਨਹੀਂ ਆਏ ਤੁਸੀਂ ਵੇਖਦੇ ਹੀ ਨਹੀਂ ਵੀ ਲੋਕਾਂ ਦੀ ਲੁੱਟ ਕੀ ਹੋ ਰਹੀ ਸਿਰਫ ਵੋਟਾਂ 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 ਇਹ ਲੋਕਾਂ ਨੂੰ ਜਾਗਣਾ ਪਏਗਾ ਇਹ ਜੇ ਕਿਸਾਨਾਂ ਦਾ ਜੇ ਐਵੇਂ ਆਰਥਿਕ ਸ਼ੋਸ਼ਣ ਕਰਨਗੇ ਤੇ ਕਿਵੇਂ ਸਿਸਟਮ ਚੱਲੇਗਾ ਇਹਨਾਂ ਗੰਦ ਪਾਤਾ ਇਹ ਸਾਰੇ ਚੋਰ ਹੈਗੇ ਨੇ ਰਲ ਕੇ ਪੈਸੇ ਖਾਂਦੇ ਨੇ ਇਹਨਾਂ ਨੇ ਟੈਕਸ ਇਹਨਾਂ ਦਾ ਸਾਰਾ ਇਹਨਾਂ ਦਾ ਕੱਢੋ ਬਾਇਓਡਾਟਾ 100-100 ਕਰੋੜ ਮੰਡੀ ਦਾ ਮਾਰਕੀਟ ਕਮੇਟੀ ਦਾ ਘੱਟ ਤੋਂ ਘੱਟ ਟੈਕਸ ਚਾਹੀਦਾ ਤੇ 22-23 ਕਰੋੜ ਰੁਪਇਆ ਟੈਕਸ ਹੁੰਦਾ ਟੈਕਸ ਜਾਂਦਾ ਕਿੱਧਰ ਇਹ ਸਾਰੇ ਰਲ ਕੇ ਖਾਂਦੇ ਨੇ ਇਹਨਾਂ ਗੰਦ ਪਾਤਾ ਜੇ ਇਹਨਾਂ ਨੂੰ 5-4 ਮਿੰਟ ਆਖ ਦਈਏ ਵੀ ਰੁਕੋ ਯਾਰ ਇਹ ਤੁਹਾਨੂੰ ਪੁੱਛ ਰਹੇ ਹਾਂ ਵੀ ਕਿਸਾਨਾਂ ਦਾ ਸ਼ੋਸ਼ਣ ਕਿਉਂ ਹੋ ਰਿਹਾ ਕਹਿੰਦਾ ਤੇ ਤੁਸੀਂ ਤਾਂ ਸਾਡੀ ਬੋਲੀ ਬੰਦ ਕਰਾਤੀ ਲੱਖ ਲਾਂਤ ਇਹੋ ਜਿਹੇ ਗੰਦੇ ਸਿਸਟਮ ਤੇ ਇਹੋ ਜਿਹਾ ਸਿਸਟਮ ਸਾਨੂੰ ਨਹੀਂ ਚਾਹੀਦਾ ਜਿਹੜਾ ਸਰ ਨਾਂ ਕੀ ਹੈ ਆਪਣਾ ਜੀ ਨਾਂ ਦਲਜੀਤ ਸਿੰਘ ਹੈ ਜੀ ਭਾਰਤੀ ਮਾਮਲਾ ਕੀ ਹੈ ਜੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਤੋਂ ਆਏ ਜੀ ਮਾਮਲਾ ਸੋਚਿਆ ਜਾਵੇ ਤਾਂ ਕੁਝ ਵੀ ਨਹੀਂ ਤੇ ਜੇ ਸਰਕਾਰਾਂ ਦੇ ਲੈਵਲ ਤੇ ਵੇਖਿਆ ਜਾਵੇ ਤਾਂ ਜੇ ਜ਼ਿਮੀਂਦਾਰਾਂ ਦੇ ਲੈਵਲ ਤੇ ਵੇਖਿਆ ਜਾਵੇ ਤਾਂ ਬਹੁਤ ਵੱਡਾ ਆ ਮਾਮਲਾ ਇਹ ਹੈ ਜੀ ਆਪਣੇ ਨਾਲ ਹੀ ਇੱਥੋਂ 45 ਕਿਲੋਮੀਟਰ 'ਤੇ ਰਾਜਸਥਾਨ ਦਾ ਤਾਂ ਅਬੋਹਰ ਦਾ ਜਿਹੜਾ ਅੱਗੇ ਵੀ 2 ਵਾਰੀ ਰੌਲਾ ਪੈ ਹਟਿਆ ਵਿੱਚੋਂ ਸੈੱਟ ਚੱਲਦੇ ਆ ਫਿਰ ਉੱਤਰੇ ਹੋਣ ਲੱਗਦੇ ਇਹਦੇ 'ਚ ਰੇਟ ਦਾ ਡਿਫਰੈਂਸ ਘੱਟੋ ਘੱਟ 1000 ਰੁਪਏ ਦਾ ਆ ਉਹਦੇ ਤੋਂ ਇਲਾਵਾ ਜਿਹੜੇ ਪਿੰਡਾਂ 'ਚ ਉੱਥੋਂ ਦੇ ਵਪਾਰੀ ਆਣ ਕੇ ਸੌਦੇ ਕਰ ਰਹੇ ਆ ਜਿਨ੍ਹਾਂ ਦੀਆਂ ਛੋਟੇ ਰਸਤਿਆਂ ਥਾਣੀ ਟਰਾਲੀਆਂ ਚੋਰ ਮੋਰੀਆਂ ਥਾਣੀ ਲੰਘਦੀਆਂ ਨੇ ਉਹ ਵੀ 10,000+ ਕਰ ਰਹੇ ਆ ਆਪਣੇ 9500 ਤੋਂ ਥੱਲੇ ਫਿਰਦਾ ਰਾਜਸਥਾਨ ਮੰਡੀ ਦਾ ਰੇਟ 10,500 ਤੋਂ ਉੱਤੇ ਆ 1000 ਰੁਪਏ ਦਾ ਫਰਕ ਆ ਨਰਮੇ ਦਾ
ਹੁਣ ਜਿਹੜੇ ਜ਼ਿਮੀਂਦਾਰ ਭਰਾ ਸਾਨੂੰ ਰੋਜ਼ ਮੈਸੇਜ ਕਰਦੇ ਆ ਵੀ ਇਸ ਚੀਜ਼ ਦਾ ਹੱਲ ਕਰੋ ਨਹੀਂ ਤਾਂ ਅਸੀਂ ਵੀ ਰਾਜਸਥਾਨ ਲੈ ਕੇ ਜਾਵਾਂਗੇ। ਜੇ ਰਾਜਸਥਾਨ ਲੈ ਕੇ ਜਾਂਦੇ ਆ ਤਾਂ ਮੰਡੀ ਬੋਰਡ ਕਹਿੰਦਾ ਵੀ ਸਾਡੀ ਪਰਚੀ ਕਟਾਓ, ਮੰਡੀ ਫੀਸ ਜਾਂਦੀ ਹੈ ਉਹ ਰੋਕਦੇ ਨੇ। ਹੁਣ ਉਹਦੇ 'ਚ ਨੁਕਸਾਨ ਤਾਂ ਜ਼ਿਮੀਂਦਾਰ ਦਾ ਹੋ ਰਿਹਾ ਜੀ, ਮੰਡੀ ਬੋਰਡ ਆਪਣੀ ਫੀਸ ਤਾਂ ਕੋਈ ਉਹਨਾਂ ਨੂੰ ਫਿਕਰ ਨਹੀਂ, ਕੋਈ ਟੈਨਸ਼ਨ ਨਹੀਂ, ਪਰ ਇਹਦੇ 'ਚ ਅਸੀਂ ਪਰਚੇਜ਼ਰ ਭਰਾਵਾਂ ਨੂੰ ਵੀ ਮੰਡੀ ਬੋਰਡ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਇਸ ਚੀਜ਼ ਵੱਲ ਧਿਆਨ ਦੇ ਕੇ ਜਿਹੜਾ ਇਹ ਫਰਕ ਆ ਜਿਹੜਾ ਇਹ ਕੋਈ ਸੀਮਿਤ ਕੀਤਾ ਜਾਵੇ। ਥੋੜ੍ਹਾ ਬਹੁਤਾ ਫਰਕ ਚੱਲਦਾ ਆ ਜਿੰਨਾ ਕੋਈ ਖਰਚਾ ਕਰਾਇਆ, ਪਰ ਇੰਨਾ ਜ਼ਿਆਦਾ ਫਰਕ ਜਿਹੜਾ ਵਾ ਨਜਾਇਜ਼ ਆ। ਨਜਾਇਜ਼ ਹੋਣ ਕਰਕੇ ਵੀਰ ਭਰਾ ਜਿਹੜੇ ਸਾਡੇ ਨੇ ਸਾਨੂੰ ਕਹਿੰਦੇ ਵੀ ਅਸੀਂ ਗੰਗਾਨਗਰ ਟਰਾਲੀਆਂ ਲੈ ਕੇ ਜਾਣੀਆਂ, ਸਾਡੇ ਨਾਲ ਚੱਲੋ। ਜੇ ਇਹ ਫਰਕ ਨਾ ਮਿਟਿਆ ਫਿਰ ਜਦੋਂ ਜ਼ਿਮੀਂਦਾਰ ਟਰਾਲੀ ਲੈ ਕੇ ਜਾਊਗਾ ਮੰਡੀ ਬੋਰਡ ਰੋਕੂਗਾ ਤਾਂ ਅਸੀਂ ਉਹਨਾਂ ਦੇ ਨਾਲ ਜਾਵਾਂਗੇ। ਉਹਦੇ 'ਚੋਂ ਨੁਕਸਾਨ ਜਿਹੜਾ ਵਾ ਸਾਡੀ ਸਰਕਾਰ ਦਾ, ਸਾਡੀ ਮੰਡੀ ਬੋਰਡ ਦਾ ਤਾਂ ਸਾਡਾ ਹੀ ਹੋਣਾ ਆ। ਪਰ ਜਿਹੜਾ ਜ਼ਿਮੀਂਦਾਰ ਨਰਮਾ ਲੈ ਕੇ ਜਾਊ ਉਹਨੂੰ ਘੱਟੋ ਘੱਟ ਟਰਾਲੀ ਪਿੱਛੇ ਕੋਈ 20,000 ਦਾ ਫਰਕ ਉਹਦਾ ਫਾਇਦਾ ਹੋਣਾ, ਅਤੇ ਅੱਗੇ ਮਸਾਂ ਦਾ ਨਰਮਾ ਤੁਹਾਨੂੰ ਪਤਾ ਆ ਵੀ ਪਾਲਿਆ ਆ, ਗੁਲਾਬੀ ਸੁੰਡੀ ਤੋਂ ਬਚਿਆ। ਸੇਮ ਦੇ ਜਿਹੜਾ ਮਰਿਆ ਸੀ ਹਾਲੇ ਤੱਕ ਉਹਨਾਂ ਦਾ ਤਾਂ ਸਰਕਾਰਾਂ ਨੇ ਕੋਈ ਕੀਤਾ ਨਹੀਂ। ਜੇ ਕੋਈ ਜੇ ਕਿਸੇ ਦੇ ਘਰੇ 4 ਕੁਇੰਟਲ ਆ ਗਿਆ ਤਾਂ ਉਹਦਾ ਰੇਟ ਤਾਂ ਇਹਨਾਂ ਨੂੰ ਸਹੀ ਦੇ ਦਿਓ ਜੋ ਰੇਟ ਮੰਡੀ ਦਾ ਚੱਲ ਰਿਹਾ। ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ 20,000 ਦਿਓ 10,000, ਅਸੀਂ ਕਹਿ ਰਹੇ ਵੀ ਉਹਨਾਂ ਮੰਡੀਆਂ ਦੇ ਨਾਲ ਕੰਪੇਅਰ ਕਰਕੇ ਜਿਹੜਾ ਡਿਫਰੈਂਸ ਆ ਇਹਨੂੰ ਸੀਮਿਤ ਕੀਤਾ ਜਾਵੇ। ਵੀਰਵਾਰ ਆਇਆ ਸੀ ਇੱਥੇ ਤੇ ਬੋਲੀ ਹੋ ਗਈ ਸੀ 9,800 ਰੁਪਏ ਦੇ ਹਿਸਾਬ ਨਾਲ, ਤੇ ਆਪਣੇ ਕਿਹੜਾ ਸੀਗਾ ਅਗਰਵਾਲ ਹੈ ਪਤਾ ਨਹੀਂ ਇਹਨਾਂ ਦੇ ਆਪਣੀ ਬੋਲੀ ਹੋਈ ਸੀ। ਉੱਥੇ ਜਾ ਕੇ 4 ਕੁਇੰਟਲ ਨਰਮਾ ਤੋਲਤਾ, ਮੁੜ ਕੇ ਕਹਿੰਦੇ ਤੁਹਾਡਾ ਨਰਮਾ ਗਿੱਲਾ ਹੈ, ਅਤੇ ਗਿੱਲੇ ਦੇ ਹਿਸਾਬ ਨਾਲ ਕਹਿੰਦੇ ਵੱਟਾ ਪਾਵਾਂਗੇ ਅਸੀਂ 6 ਕੁਇੰਟਲ ਪਿੱਛੇ, ਅਤੇ ਮੁੜ ਕੇ ਮੈਂ ਕਿਹਾ ਵੀ ਵੱਟਾ ਤਾਂ ਮੈਂ ਪਾਉਣਾ ਨਹੀਂ, ਅਤੇ ਕਹਿੰਦੇ ਫਿਰ ਅਸੀਂ ਰੇਟ ਤੋੜਾਂਗੇ ਅਤੇ 9,000 ਦੇ ਹਿਸਾਬ ਨਾਲ ਤੁਹਾਡੀ ਤੋਲ ਦਿਆਂਗੇ। ਮੈਂ ਨਹੀਂ ਤੋਲਿਆ ਅਤੇ ਮੈਂ ਵਾਪਸ ਲੈ ਗਿਆ ਮੇਰਾ ਨਰਮਾ, ਇੰਨੀ ਗੱਲ ਹੋਈ ਹੈ। ਕੀ ਕਾਰਵਾਈ ਚਾਹੁੰਦੇ ਹੋ? ਹੁਣ ਕਾਰਵਾਈ ਆਈ ਹੈ ਜੀ, ਜਾਂ ਤਾਂ ਬੋਲੀ ਹੋਵੇ ਅਤੇ ਜਿਹੜਾ ਰੇਟ ਹੈਗਾ ਉਹ ਮਿਲੇ, ਚਾਹੇ ਇੱਥੋਂ ਜਿਹੜੇ ਬੋਲੀ ਹੋਣ ਤੋਂ ਬਾਅਦ ਜ਼ਿਮੀਂਦਾਰਾਂ ਨੂੰ ਉੱਥੇ ਠੇਟ ਨਾ ਕੀਤਾ ਜਾਵੇ, ਅਤੇ ਤੁਲਣਾ ਚਾਹੀਦਾ ਨਰਮਾ ਜਿੰਨਾ ਵੀ ਹੈਗਾ ਜਿਹੜੇ ਵੀ ਜ਼ਿਮੀਂਦਾਰ ਦਾ ਹੈਗਾ ਉੱਥੇ ਵੱਟਾ ਨਾ ਪਾਇਆ ਜਾਵੇ। ਜੇ ਕੋਈ ਰੇਟ ਦਾ ਫਰਕ ਹੈਗਾ ਤਾਂ ਇੱਥੇ ਕਰੋ, ਉੱਥੇ ਜਾ ਕੇ ਕੀ ਸਿਸਟਮ ਬਣਦਾ ਵੀ ਆਪਾਂ ਇੱਥੋਂ ਕਰ ਲਿਆ ਅਤੇ ਉੱਥੇ ਜਾ ਕੇ ਕਹਿੰਦੇ 200 ਘੜਾ ਦਿਓ, 300 ਘੜਾ ਦਿਓ, ਅਤੇ ਵੱਟਾ ਪਾ ਦਿਓ, ਆਹ ਕੋਈ ਗੱਲ ਥੋੜ੍ਹੀ ਨਹੀਂ ਆ ਗਿਆ ਇੱਥੇ ਤੋਂ। ਤੀਜੀ ਗੱਲ ਹਾਂਜੀ, ਕੀ ਮਾਮਲਾ ਕੀ ਹੈ ਜੀ ਜਿਹੜਾ ਇੱਥੇ ਮੰਡੀ ਦੇ? ਮਾਮਲਾ ਹੈ ਜੀ, ਸਾਨੂੰ 2 ਦਿਨਾਂ ਤੋਂ ਪਿਛਲੇ ਕਾਲ ਆ ਰਹੀਆਂ ਜੀ ਕਿਸਾਨਾਂ ਵੱਲੋਂ ਜੀ, ਕੋਈ ਸਾਡੇ ਸਾਰ ਨਹੀਂ ਲੈ ਰਿਹਾ, ਜਿਹੜੀ ਮੰਡੀ ਦੇ ਵਿੱਚ ਕਿਸਾਨਾਂ ਦੇ ਰੇਟ ਦੇ ਪ੍ਰਤੀ ਨਰਮੇ ਦੇ ਰੇਟ ਦੇ ਪ੍ਰਤੀ ਸ਼ੋਸ਼ਣ ਹੋ ਰਿਹਾ, ਉਹਨੂੰ ਸ਼ੋਸ਼ਣ ਨੂੰ ਰੋਕਣ ਲਈ ਅਸੀਂ ਅੱਜ ਇੱਥੇ 71 ਹੋਏ ਹਾਂ। ਪੂਰੀ ਟੀਮ PKU ਰਾਜਿਆਲ ਭਾਰਤੀ ਕਿਸਾਨ ਯੂਨੀਅਨ ਟੀਮ ਫਾਜ਼ਿਲਕਾ ਸਾਰੀ ਦੀ ਸਾਰੀ ਇੱਥੇ ਪਹੁੰਚੀ ਆ, ਅਸੀਂ ਬੋਲੀਏ ਰੁਕਾਈਏ ਇਹ ਅਸੀਂ ਸ਼ੋਸ਼ਣ ਹੋਣ ਤੋਂ ਇਹਨਾਂ ਨੂੰ ਬਚਾਵਾਂਗੇ, ਅਤੇ ਇਹਦੇ ਵਿਰੁੱਧ ਜਿਹੜੀ ਆਵਾਜ਼ ਵੀ ਅਸੀਂ ਸਰਕਾਰ ਦੇ ਖਿਲਾਫ਼ ਜਾਂ ਚੋਰ ਮੋਰ ਜਿਹੜੇ ਜਿੰਨੇ ਵੀ ਚੋਰ ਰਲੇ ਹੋਏ ਆ ਫੈਕਟਰੀਆਂ ਵਾਲੇ ਜਿਨ੍ਹਾਂ ਦੇ ਹਿੱਸੇ ਉੱਪਰ ਤੱਕ ਜਾਂਦੇ, ਇਹਨਾਂ ਦੇ ਖਿਲਾਫ਼ ਅਸੀਂ ਮੋਰਚਾ ਵੀ ਖੋਲ੍ਹਾਂਗੇ, ਕਿਉਂਕਿ ਅਸੀਂ ਇਹਨਾਂ ਦਾ ਉਹ ਗੇਟ ਬੰਦ ਕਰਾਂਗੇ, ਜ਼ਿਮੀਂਦਾਰਾਂ ਦੇ ਨਾਲ ਲੈ ਕੇ ਉਹਨਾਂ ਨੂੰ ਕਹਾਂ ਚਲੋ ਵੀ ਅਸੀਂ ਤੁਹਾਡੇ ਨਾਲ ਤਿਆਰ ਹਾਂ। ਜਿਵੇਂ ਗੋਲਡੀ ਭਾਅ ਜੀ ਹੋਰਾਂ ਨੇ ਦੱਸਿਆ ਵੀ ਅਸੀਂ ਰਾਜਸਥਾਨ, ਉਹਨਾਂ ਨੂੰ ਕਿਹਾ ਵੀ ਨਰਮਾ ਲੈ ਕੇ ਚੱਲੋ, ਅਸੀਂ ਉਹਨਾਂ ਦੇ ਨਾਲ ਜਾਣ ਨੂੰ ਤਿਆਰ ਹਾਂ। ਦੇਖੋ ਜੀ, ਮਾਮਲਾ ਇਹ ਸੀਗਾ ਵੀ ਇਹ ਜ਼ਿਮੀਂਦਾਰਾਂ ਦਾ ਵਿੱਚ ਰੋਸ ਸੀਗਾ ਵੀ ਰੇਟ ਜਿਹੜਾ ਰਾਜਸਥਾਨ 'ਚ ਵੱਧ ਮਿਲ ਰਿਹਾ ਅਤੇ ਆਪਣੇ ਅਬੋਹਰ ਮੰਡੀ 'ਚ ਘੱਟ ਹੈ, ਬਾਕੀ ਰੇਟ ਦਾ ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਰੇਟ ਸਹੀ ਮਿਲ ਰਿਹਾ ਇੱਥੇ ਵੀ। ਬੋਲੀ ਕਰਵਾਈ ਜਾ ਰਹੀ ਹੈ, ਬੋਲੀ 'ਤੇ ਨਾਗ ਵੇਖ ਰਹੇ ਆ, ਬੋਲੀ ਤੋਂ ਬਿਨਾਂ ਕੋਈ ਨਾਗ ਨਹੀਂ ਵੇਖਦਾ ਜੀ। ਜਿਹੜਾ ਬੋਲੀ 'ਤੇ ਰੇਟ ਮਿਲਦਾ ਜ਼ਿਮੀਂਦਾਰ ਨੂੰ ਦਿੱਤਾ ਜਾਂਦਾ, ਸਹੀ ਰੇਟ 'ਤੇ ਹੀ ਸਾਰੀ ਬੋਲੀ ਕਰਵਾਈ ਜਾਂਦੀ ਹੈ। ਇੱਕ ਕਹਿ ਰਿਹਾ ਜੀ, ਜਦੋਂ ਫੈਕਟਰੀ 'ਚ ਮਾਲ ਜਾਵੜਦਾ ਉਦੋਂ ਕਾਟ ਲਾਉਂਦੇ 6-6 ਕਿਲੋ ਦੇ ਵੱਟੇ ਪਾ ਦਿੰਦੇ ਆ ਜੀ, ਉਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਰੱਖ ਰਹੇ? ਨਹੀਂ ਦੇਖੋ ਜੀ, ਸਾਡੇ ਕੋਲ ਹਜੇ ਤੱਕ ਕੋਈ ਲਿਖਤੀ ਸ਼ਿਕਾਇਤ ਨਹੀਂ ਆਈ, ਜਦ ਤੱਕ ਸਾਡੇ ਕੋਲ ਕੋਈ ਲਿਖਤੀ ਸ਼ਿਕਾਇਤ ਨਹੀਂ ਆਉਂਦੀ ਅਸੀਂ ਉਹਦੇ 'ਤੇ ਕਾਰਵਾਈ ਨਹੀਂ ਕਰ ਸਕਦੇ, ਸਾਡੇ ਕੋਲ ਇਹੋ ਜਿਹਾ ਕੋਈ ਮਾਮਲਾ ਨਹੀਂ। ਨਾਮ ਕੀ ਹੈਗਾ ਆਪਣਾ ਜੀ? ਸਿਮਰਜੀਤ ਸਿੰਘ। ਅਤੇ ਅੱਜ ਕੀ ਕਰਨ? ਦੇਖੋ ਜੀ, ਆਪਣੇ ਇਹ ਨਰਮੇ ਰੇਟ ਚੱਲਦਾ ਬਿਲਕੁਲ 97,000 ਚੱਲਦਾ ਰਿਹਾ, 98,000 ਤੱਕ ਸਿਰ ਗਿਆ ਆਪਣੀ ਮੰਡੀ ਦਾ, ਬੋਰ ਮੰਡੀ ਦਾ ਤੱਕ ਦਾ ਇਤਿਹਾਸ 'ਚ, ਜਦੋਂ ਕਿ MSP ਰੇਟ ਸਿਰਫ 5,800 ਰੁਪਏ ਹੈਗਾ, ਉਹਦੇ ਨਾਲ ਉਹ ਘੱਟੋ 4,000 ਰੁਪਏ ਵੱਧ। ਅਤੇ ਹੁਣ ਰਾਜਸਥਾਨ ਦਾ ਰੇਟ ਥੋੜ੍ਹਾ ਵੱਧ ਹੈਗਾ, ਕਾਰਨ ਉੱਥੇ ਦੀ ਕੁਆਲਿਟੀ ਵਧੀਆ ਉਹਨਾਂ ਦੀ, ਅਤੇ ਫੀਸ ਵੀ ਘੱਟ, ਸੁਣਿਆ ਸੀ ਕਿ ਫੀਸ ਵੀ ਘੱਟ ਉੱਥੇ ਦੀ, ਅਤੇ ਹੋਰ ਵੀ ਕਈ ਵਧੀਆ ਉਹਨਾਂ ਦੀ ਕੁਆਲਿਟੀ ਹੈ ਨਰਮੇ ਦੀ, ਜਿਸ ਆਪਣੇ ਮੋਇਸਚਰ ਨਹੀਂ ਹੈ ਉੱਥੇ, ਆਪਣੇ ਪੰਜਾਬ ਦੀ ਮੰਡੀ 'ਚ ਮੋਇਸਚਰ ਹੈ ਥੋੜ੍ਹਾ ਜਿਹਾ, ਜਿਸ ਕਰਕੇ ਆਪਣਾ ਰੇਟ ਥੋੜ੍ਹਾ ਉਹਨਾਂ ਨਾਲੋਂ ਘੱਟ ਹੈਗਾ। ਕਿਸਾਨ ਤਾਂ ਕਹਿੰਦੇ ਸਾਨੂੰ ਰੇਟ 10,000-10,500 ਰੁਪਏ ਦਿੱਤਾ ਜਾਵੇ, ਪਰ 10,500 ਕਿੱਥੋਂ ਦਿੱਤਾ ਜਾਵੇ, ਕਿਉਂਕਿ ਸਾਡੇ ਹੱਥ 'ਚ ਤਾਂ ਹੈ ਨਹੀਂ, ਕਮੇਟੀ ਦੇ ਹੱਥ 'ਚ ਤਾਂ ਕੁਛ ਵੀ ਨਹੀਂ ਹੈਗਾ ਇਸ ਮਾਮਲੇ 'ਚ ਰੇਟ, ਕੋਈ ਕਮੇਟੀ ਕੋਈ ਰੇਟ ਨਹੀਂ ਲਗਾ ਸਕਦੀ, ਰੇਟ ਪ੍ਰਾਈਵੇਟ ਵਪਾਰੀ ਹੈਗੇ ਜੀ, ਕੋਈ ਸਰਕਾਰੀ ਬੋਲੀ ਤਾਂ ਹੈ ਨਹੀਂ ਜੀ। MSP ਆਪਣਾ 5,500 ਹੈ, ਜਾਂ ਤਾਂ ਉਸ ਤੋਂ ਘੱਟ ਹੋਵੇ ਤਾਂ ਮਾਰਕੀਟ ਕਮੇਟੀ ਵੀ ਕੁਛ ਕਾਰਵਾਈ ਕਰ ਸਕਦੀ ਹੈਗੀ। ਅੱਜ ਕਿਸਾਨਾਂ ਨੇ 2-4 ਨਗਰ ਦੀ ਬੋਲੀ ਹੋਈ ਹੈ, ਉਸ ਤੋਂ ਬਾਅਦ ਕਿਸਾਨ ਯੂਨੀਅਨ ਨੇ ਬੋਲੀ ਬੰਦ ਕਰਾਤੀ ਹੈਗੀ, ਨਹੀਂ ਤਾਲਾ ਲਗਾਇਆ ਸੀਗਾ ਪਰ ਉਹਨੇ ਖੋਲ੍ਹਤਾ ਨਾਲ ਨਾਲ ਹੀ, ਅਤੇ ਕਿਸਾਨ ਯੂਨੀਅਨ ਦਾ ਕਹਿੰਦੇ ਹਫ਼ਤੇ ਵਾਸਤੇ ਕਹਿੰਦੇ, ਪਰ ਆਪਾਂ ਕਹਿੰਦੇ ਨਾ ਹੀ ਹੋਵੇ, ਕਿਉਂਕਿ ਇਹਦੇ ਨਾਲ ਜ਼ਿਮੀਂਦਾਰ ਤੋਂ ਨੁਕਸਾਨ ਹੁੰਦਾ ਜੀ,
पिछले काफ़ी दिनों तो जिहड़ा नरमे दा अबोहर दी मंडी दे विच रेट नूं लैके शोषण हो रहा सी, साडे नाल ही गंगानगर दी मंडी है जिसकी अज अखबार च भी खबर आई कि सफेद सोना गंगानगर दे विच 10,500 दे हिसाब नाल विकिया, पर साडी एडी माड़ी किस्मत कि अबोहर दे विच एक ट्राली 10,500 छड्डो कोई 10,000 वाली भी नहीं है। अबोहर दे विच अज जिहड़ी बोली ओह 9,200 तो 9,300 तो शुरू हुंदी सी ते 9,500 to 9,450 तो खत्म हुंदी। 1,000 दा वट्टा जिहड़ा किसानां नूं जिमीदारां नूं ए पूरा जिहड़ा चूना लाया जा रहा है, इहदे विरुद्ध सानूं जिमीदारां ने बुलाया कि साडा साथ दो, सारे जिमीदारां दी सहमति नाल ਇਹ ਮੰਡੀ ਨੂੰ ਬੰਦ ਕੀਤਾ ਗਿਆ ਜੀ। ਕੈਮਰਾਮੈਨ ਨੂੰ ਕਹਾਂ ਚਾਰ ਫੇਰ ਦਿਖਾ ਵੀ ਦਿਓ ਵਾਸਤੇ ਬੰਦ ਕੀਤੀ ਗਈ ਹੈ ਮੰਡੀ ਨੂੰ ਜੀ। ਇੱਕ ਵਾਰੀ ਇਹਨੂੰ ਇੱਕ ਹਫਤੇ ਲਈ ਬੰਦ ਕੀਤਾ ਗਿਆ ਪੂਰਨ ਤੌਰ ਤੇ, ਜੇਕਰ ਰੇਟ ਨਹੀਂ ਸਹੀ ਕਰਦੇ ਤੇ ਇਸ ਤੋਂ ਵੀ ਅੱਗੇ ਸਮਾਂ ਵਧਾਇਆ ਜਾ ਸਕਦਾ ਹੈ। ਕਿਹਨੇ ਨਿਰਣਾ ਲਿੱਤਾ ਜੀ ਤੁਸੀਂ? ਨਿਰਣਾ ਅਸੀਂ ਲਿੱਤਾ ਸਾਰੇ ਕਿਸਾਨਾਂ ਨੇ ਰਲ ਕੇ, ਜਿਹੜਾ ਇੱਥੇ ਅਬੋਹਰ ਵਿੱਚ ਕਿਸਾਨਾਂ ਦਾ ਆਰਥਿਕ ਸ਼ੋਸ਼ਣ ਹੋ ਰਿਹਾ, ਇਸ ਲਈ ਕਿਸਾਨਾਂ ਨੇ ਰਲ ਕੇ ਫੈਸਲਾ ਕੀਤਾ ਵੀ ਬੋਲੀ ਦਾ ਬਾਈਕਾਟ ਕਰਤਾ, ਹਫਤੇ ਲਈ ਫੈਕਟਰੀ ਬੰਦ ਕਰਤੀ ਤੇ ਨਾਲ ਦੇ ਨਾਲ ਹੀ ਅਸੀਂ BKU ਰਾਜੇਵਾਲ ਵੱਲੋਂ ਆੜ੍ਹਤੀਆਂ ਨੂੰ ਵੀ ਸਖਤ ਚੇਤਾਵਨੀ ਦਿੰਦੇ ਹਾਂ, ਜੇਕਰ ਕਿਸੇ ਨੇ ਕਿਸੇ ਕਿਸਾਨ 'ਤੇ ਦਬਾਅ ਪਾ ਕੇ ਕਿਸੇ ਫੈਕਟਰੀ ਵਿੱਚ ਨਰਮਾ ਲਿਆਂਦਾ ਜਾਂ ਅਸੀਂ ਮੌਕੇ 'ਤੇ ਫੜ ਲਿਆ, ਸਾਡੀਆਂ ਟੀਮਾਂ ਨੇ ਦੌਰੇ ਕਰਨੇ ਨੇ ਕੱਲ੍ਹ ਤੋਂ, ਅਤੇ ਅਸੀਂ ਆੜ੍ਹਤੀਆਂ ਦੇ ਵੀ ਕਾਰਵਾਈ ਕਰਾਵਾਂਗੇ ਅਤੇ ਅਸੀਂ ਉਸ ਫੈਕਟਰੀ ਵਾਲੇ 'ਤੇ ਕਰਾਵਾਂਗੇ। ਇਹ ਕਿਸਾਨਾਂ ਦਾ ਅਸੀਂ ਅਬੋਹਰ ਵਿੱਚ ਆਰਥਿਕ ਸ਼ੋਸ਼ਣ ਕਿਸੇ ਕੀਮਤ 'ਤੇ ਨਹੀਂ ਹੋਣ ਦੇਣਾ।